ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਅੱਜ ਫੇਰ ਮੈਂ ਆਪਣੇ ਮਨ ਦੇ ਭਾਵਾਂ ਨੂੰ ਮਨ ਦੇ ਬਲਬਲਿਆਂ ਨੂੰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਮੇਰੇ ਹਸਬੰਡ ਦੀ ਪਰਸਨੈਲਿਟੀ ਕੀ ਸੀ ਕਿੱਦਾਂ ਰਹਿੰਦੇ ਸੀ ਜਿਹੜੇ ਲੋਕ ਉਹਨਾਂ ਨੂੰ ਨਹੀਂ ਜਾਣਦੇ ਉਹਨਾਂ ਨੂੰ ਅੱਜ ਆਪਣੇ ਬਲਵਲੇ ਆ ਆਪਣੀ ਭਾਵਾਂ ਦੇ ਰਾਹੀਂ ਪੇਸ਼ ਕਰਨ ਜਾ ਰਹੀਆਂ ਤੇ ਮੈਂ ਉਮੀਦ ਕਰਦੀ ਆ ਕਿ ਤੁਹਾਨੂੰ ਮੇਰੇ ਜਿਹੜੇ ਵਿਚਾਰ ਨੇ ਜਾਂ ਉਹਨਾਂ ਬਾਰੇ ਜੋ ਮੈਂ ਤੁਹਾਡੇ ਨਾਲ ਗੱਲਾਂ ਜ ਸਾਂਝੀਆਂ ਕਰਨ ਜਾ ਰਹੀਆਂ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਸਮਝੋਗੇ ਤੇ ਤੁਹਾਡੇ ਸਾਹਮਣੇ ਉਹਨਾਂ ਦੀ ਉਹ ਵਾਲੀ ਪਿਕਚਰ ਹੈ ਜਿਹੜੀ ਬਣ ਜੂਗੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਈਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਈਏ ਦੀ 5 ਫੁੱਟ 11 ਕੱਦ ਨਹੀਂ ਕੁੜੀਓ ਪੇਚਾਂ ਵਾਲੀ ਪੱਗ ਨਹੀਂ ਕੁੜੀਓ ਸੋਹਣੇ ਉਹਦੇ ਨੈਣ ਨਸ਼ੀਲੇ ਤੋਰ ODI ਮੇਰੇ ਦਿਲ ਨੂੰ ਕੀਲੇ ਜਦ ਤੁਰਦਾ ਸੀ ਧਰਤੀ ਹਿੱਲਦੀ ਕੀ ਕਰਾਂ ਸਫਤ ਮੇਰੇ ਮਾਈਏ ਦੀ ਲੋ ਕੁੜਿਓ ਤੁਹਾਨੂੰ ਗੱਲ ਸੁਣਾਵਾਂ ਮੇਰੇ ਸੋਹਣੇ ਮਾਈਏ ਦੀ ਲੋ ਕੁੜਿਓ ਤੁਹਾਨੂੰ ਗੱਲ ਸੁਣਾਵਾਂ ਮੇਰੇ ਸੋਹਣੇ ਮਾਈਏ ਦੀ ਪੱਗ ਸ਼ਰਟ ਦੇ ਨਾਲ ਦੀ ਜੱਚੇ ਬੱਗ ਸ਼ਰਟ ਦੇ ਨਾਲ ਦੀ ਜੱਜੇ ਮੈਚਿੰਗ ਦਾ ਬੜਾ ਧਿਆਨ ਹੀ ਰੱਖੇ ਕਾਲੀ ਉਹਦੀ ਤੋਰ ਬੜੀ ਸੀ ਪਤਾ ਨਹੀਂ ਕਾਦੀ ਲੋਰ ਚੜੀ ਸੀ ਕਾਲੀ ਉਹਦੀ ਤੋਰ ਬੜੀ ਸੀ ਪਤਾ ਨਹੀਂ ਕਾਦੀ ਲੋਰ ਚੜੀ ਸੀ ਸਫਾਈ ਦਾ ਉਸ ਨੂੰ ਧਿਆਨ ਬੜਾ ਸੀ ਸਫਾਈ ਦਾ ਉਸ ਨੂੰ ਧਿਆਨ ਬੜਾ ਸੀ ਇਹ ਆਦਤ ਸੀ ਮੇਰੇ ਮਾਈਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾਂ ਮੇਰੇ ਸੋਹਣੇ ਮਾਈਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾਂ ਮੇਰੇ ਸੋਹਣੇ ਮਾਈਏ ਦੀ ਹੌਲੀ ਬੋਲੇ ਥੋੜਾ ਖਾਵੇ ਹੌਲੀ ਬੋਲੇ ਥੋੜਾ ਖਾਵੇ ਕੱਪੜਿਆਂ ਦਾ ਉਹਨੂੰ ਸ਼ੌਕ ਬੜਾ ਸੀ ਪਰ ਖਾਣ ਦੇ ਬਹੁਤੇ ਸ਼ੌਕ ਨਾ ਪਾਲੇ ਸਿੰਪਲ ਲਿਵਿੰਗ ਸਿੰਪਲ ਲਿਵਿੰਗ ਬਟ ਹਾਈ ਥਿੰਕਿੰਗ ਸੀ ਮੇਰੇ ਮਾਈਏ ਦੀ ਲੋਕੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਈਏ ਦੀ ਸੋਹਣਾ ਉਹ ਇਨਸਾਨ ਬੜਾ ਸੀ ਮੈਨੂੰ ਉਸਤੇ ਮਾਣ ਬੜਾ ਸੀ ਸੋਹਣਾ ਉਹ ਇਨਸਾਨ ਬੜਾ ਸੀ ਮੈਨੂੰ ਉਸਤੇ ਮਾਣ ਬੜਾ ਸੀ ਆਪਣੀ ਹੀ ਉਹ ਟਾਰਚ ਰਹਿੰਦਾ ਆਪਣੀ ਹੀ ਉਹ ਟਾਰਚ ਰਹਿੰਦਾ ਨੱਕ ਤੇ ਮੱਖੀ ਬਹਿਣ ਨਾ ਦਿੰਦਾ ਲੋਕਾਂ ਨਾਲੋਂ ਵੱਖਰੀ ਹੀ ਸੀ ਟੌਰ ਨੀ ਮੇਰੇ ਮਾਹੀਏ ਦੀ ਲੋਕੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਹੀਏ ਦੀ ਹੁਣ ਮੈਂ ਜਦ ਫੰਕਸ਼ਨ ਤੇ ਜਾਵਾਂ ਹੁਣ ਮੈਂ ਜਦ ਕਿਸੇ ਫੰਕਸ਼ਨ ਤੇ ਜਾਵਾਂ ਲੋਕਾਂ ਵੱਲੇ ਵੇਖੀ ਜਾਵਾਂ ਉਹਦੇ ਵਰਗੀ ਪੱਗ ਨਹੀਂ ਲੱਭਦੀ ਉਹਦੇ ਵਰਗੀ ਤੋਰ ਨਹੀਂ ਲੱਭਦੀ ਪਤਾ ਨਹੀਂ ਕਿ ਲੋਕ ਲੋਕਾਂ ਤੋਂ ਵੱਖਰੀ ਹੀ ਸੀ ਗੱਲ ਨਹੀਂ ਮੇਰੇ ਮਾਹੀਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਹੀਏ ਦੀ ਮੈਨੂੰ ਕਦੀ ਕੌੜਾ ਨਾ ਬੋਲੇ ਪਰ ਦਿਲ ਦੀ ਢੰਡੀ ਵੀ ਨਾ ਖੋਲੇ ਪਤਾ ਨਹੀਂ ਕਾਤੋਂ ਛੱਡ ਗਿਆ ਮੈਨੂੰ ਕਿਵੇਂ ਉਹ ਦਿਲ ਚੋਂ ਕੱਢ ਗਿਆ ਮੈਨੂੰ ਜੇ ਮਿਲ ਜੇ ਤਾਂ ਮੈਂ ਪੁੱਛਾਂ ਕੋਈ ਦੱਸ ਤਾਂ ਪਾ ਦਿਓ ਮੇਰੇ ਮਾਈਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋਹਣੇ ਮਾਈਏ ਦੀ ਮੇਰੇ ਨਾਲ ਕਿਉਂ ਤੋਖਾ ਕਰ ਗਿਆ ਕਾ ਤੋਂ ਜ਼ਿੰਦਗੀ ਹੱਥੋਂ ਹਰ ਗਿਆ ਮੇਰੇ ਨਾਲ ਕਿਉਂ ਤੋਖਾ ਕਰ ਗਿਆ ਕਾ ਤੋਂ ਜ਼ਿੰਦਗੀ ਹੱਥੋਂ ਹਰ ਗਿਆ ਚੁੱਪ ਚਪੀਤੇ ਮੇਰੇ ਵੱਲ ਵੇਖੇ ਮੌਤ ਅਗੇ ਉਹਨੇ ਗੁੱਡੇ ਟੇਕੇ ਮਾਂ ਤਰ ਗਈ ਉਹਨੇ ਗੋਡੇ ਟੇਕੇ ਕੋਈ ਤਾਂ ਦਿਓ ਦਿਓ ਨਿਸ਼ਾਨੀ ਮੈਨੂੰ ਮੇਰੇ ਮਾਈਏ ਦੀ ਲੋ ਕੁੜੀਓ ਤੁਹਾਨੂੰ ਗੱਲ ਸੁਣਾਵਾ ਮੇਰੇ ਸੋ